ਦੱਸਦਾ ਹਾਂ ਸੱਚੀ ਇੱਕ ਮੈਂ ਕਹਾਣੀ ਬਈ, ਅੱਖਾਂ ਨਾਲ ਵੇਖੀ ਮੈਂ ਸੀ ਸੱਚ ਜਾਣੀ ਬਈ। ਰੇਲ ਵਾਲੀ ਪਟੜੀ ਨਾ ਸਾਡਾ ਖੇਤ ਸੀ, ਇੱਕ ਦਿਨ ਆਉਂਦਾ ਫਸਲਾਂ ਨੂੰ ਵੇਖ ਸੀ ਝਾੜੀਆਂ ਦੇ ਵਿੱਚ ਕੁਝ ਚੂਕਦਾ ਪਿਆ, ਮੈਂ ਖੜ ਗਿਆ ਉੱਥੇ ਥੋੜਾ ਡਰ ਸੀ ਗਿਆ, ਕਰਕੇ ਮੈਂ ਜੇਰਾ ਥੋੜਾ ਕੋਲ ਹੋਇਆ ਸੀ, ਪੁੱਛੋ ਨਾ ਜੀ ਵੇਖ ਮੇਰਾ ਦਿਲ ਰੋਇਆ ਸੀ। ਨਿੱਕੀ ਜਿਹੀ ਬੱਚੀ ਅਖਬਾਰ ਚ ਲਪੇਟ ਕੇ ਵੀ ਬਣ ਗਿਆ ਪੁੱਤ ਮੈਂ ਦ੍ਰਿਸ਼ ਵੇਖ ਕੇ, ਕੋਈ ਦੇ ਕੇ ਜਨਮ ਇੱਥੇ ਸੁੱਟ ਗਿਆ ਸੀ, ਆਪਣੀਆਂ ਜੜਾਂ ਹੱਥੀ ਪੁੱਟ ਗਿਆ ਸੀ। ਚੁੱਕ ਕੇ ਮੈਂ ਉਹਨੂੰ ਗਲ ਨਾਲ ਲਾ ਲਿਆ, ਲੱਗਾ ਮੈਨੂੰ ਜਿਵੇਂ ਮੈਂ ਸੀ ਰੱਬ ਪਾ ਲਿਆ, ਆਏ ਲੱਗਾ ਮੈਨੂੰ ਜਿਵੇਂ ਮੈਂ ਸੀ ਰੱਬ ਪਾ ਲਿਆ। ਮੈਂ ਸੋਚਾਂ ਮੇਰੇ ਬੱਚਾ ਨਹੀਂ ਉਹ 7 ਸਾਲ ਦਾ, ਰੱਬਾ ਤੂੰ ਵੀ ਕਾਹਦਾ ਬੰਦਾ ਹੈ ਕਮਾਲ ਦਾ, ਜਿਹੜਾ ਮੰਗੇ ਉਹਨੂੰ ਤੂੰ ਵੀ ਪਾਵੇਂ ਖੈਰ ਨਾ, ਇਹ ਤੋਂ ਵੱਡਾ ਦੁਨੀਆ ਤੇ ਕੋਈ ਕਹਿਰ ਨਾ। ਚੁੱਕ ਕੇ ਮੈਂ ਉਹਨੂੰ ਲੈ ਗਿਆ ਘਰ ਸੀ, ਦਿੱਤਾ ਸਾਈਕਲ ਮੈਂ ਖੜਾ ਕੰਧ ਨਾਲ ਕਰ ਸੀ, ਸਾਰੀ ਗੱਲ ਦੱਸੀ ਜਾ ਕੇ ਘਰ ਵਾਲੀ ਨੂੰ, ਉਹ ਵੀ ਰੋਈ ਬਹੁਤ ਗੱਲ ਲਾ ਕੇ ਵਿਚਾਰੀ ਨੂੰ, ਕਹਿੰਦੀ ਰੱਖਾਂਗੇ ਆਪਾਂ ਇਹਨੂੰ ਧੀ ਮੰਨਿਆ, ਬਈ ਅਗਲੇ ਹੀ ਦਿਨ ਅਸੀਂ ਨਿੰਮ ਮੰਨਿਆ, ਆਪਾਂ ਦੱਸਿਆ ਲੋਕਾਂ ਨੂੰ ਸਾਰੇ ਬਣੇ ਅੰਦਰ ਦੀ, ਬਣ ਗਈ ਸੀ ਰੌਣਕ ਉਹ ਸਾਡੇ ਘਰ ਦੀ, ਪਹਿਲਾਂ ਲੱਗੀ ਸੀ ਰੁੜਨ ਫਿਰ ਬਹਿਣ ਲੱਗ ਪਈ, ਹੌਲੀ ਹੌਲੀ ਮੰਮੀ ਪਾਪਾ ਕਹਿਣ ਲੱਗ ਪਈ, ਸਾਨੂੰ ਹੌਲੀ ਹੌਲੀ ਮੰਮੀ ਪਾਪਾ ਕਹਿਣ ਲੱਗ ਪਈ। ਥੋੜੀ ਵੱਡੀ ਹੋਈ ਉਹ ਪੜਨ ਲਾ ਦਿੱਤੀ, ਜ਼ਿੰਦਗੀ ਹੀ ਸਾਡੀ ਉਹਨੇ ਰੁਸ਼ਨਾ ਦਿੱਤੀ, ਹਰ ਕੰਮ ਵਿੱਚ ਹੁਸ਼ਿਆਰ ਸੀ ਬੜੀ, ਝੱਟ ਦਿੰਦੀ ਸੀ ਜਵਾਬ ਉਹ ਖੜੀ ਬਈ ਖੜੀ, ਪਿੰਡ ਚ ਜਮਾਤਾਂ ਉਹ 12 ਕਰ ਗਈ, ਹੁਣ ਤੱਕ ਆਈ ਸੀ ਉਹ ਟੌਪ ਕਰਦੀ, ਅੱਗੇ ਜਾ ਕੇ ਸ਼ਹਿਰ ਉਹ ਪੜਨ ਲਾ ਲਈ ਸੀ, ਆਪਾਂ ਵੀ ਤਾਂ ਉਹ ਪੁੱਤਾਂ ਵਾਂਗੂ ਪਾਲੀ ਸੀ, ਸ਼ਹਿਰ ਚ ਪੜ੍ਹਾਈ ਕੰਪਲੀਟ ਕਰ ਗਈ, ਉੱਥੇ ਵੀ ਸਿਰੇ ਹੀ ਉਹ ਟੌਪ ਕਰਦੀ, IPS ਦੀ ਉਹ ਤਿਆਰੀ ਕਰਕੇ ਆਈ ਸੀ ਫਸਟ ਦਿਨ ਰਾਤ ਪੜ ਕੇ, ਸਾਰੇ ਹੀ ਜ਼ਿਲ੍ਹੇ ਦਾ ਨਾਮ ਚਮਕਾ ਦਿੱਤਾ, ਅਸੀਂ ਸੋਚਿਆ ਨਹੀਂ ਸੀ ਸਾਨੂੰ ਉਹ ਬਣਾ ਦਿੱਤਾ, ਅੱਜ ਗੱਡੀ ਸਰਕਾਰੀ ਨਾਲ ਗਨਮੈਨ ਨੇ, ਦਿਨ ਰਿਸ਼ਨਾ ਤੇ ਬੁਝੀ ਲਾਲ ਟੈਨ ਨੇ। ਥੋੜੇ ਦਿਨ ਪਹਿਲਾਂ ਘਰੇ ਬੰਦਾ ਆਇਆ ਸੀ, ਮੈਂ ਸੁਣ ਹੋਇਆ ਸੁਣ ਉਹਨੇ ਜੋ ਸੁਣਾਇਆ ਸੀ, ਹੋਰ ਨੀ ਉਹ ਕੋਈ ਮੇਰਾ ਸਗਾ ਭਾਈ ਸੀ, ਉਹਨੇ ਕੱਲੀ ਕੱਲੀ ਗੱਲ ਖੋਲ ਕੇ ਸੁਣਾਈ ਸੀ, ਹੌਲੀ ਹੌਲੀ ਮੇਰੇ ਕੋਲੇ ਫੁੱਟ ਪਿਆ ਸੀ, ਉਹੀ ਸੀ ਜੋ ਝਾੜੀਆਂ ਚ ਸੁੱਟ ਗਿਆ ਸੀ, ਉਹੀ ਸੀ ਜੋ ਝਾੜੀਆਂ ਚ ਸੁੱਟ ਗਿਆ ਸੀ। ਗਲ ਲਾ ਲਾ ਰੋਇਆ ਧੀਦੀਆਂ ਡਰਾਵੀਆਂ, ਹੱਥ ਜੋੜ ਵਾਰ ਵਾਰ ਮੰਗੇ ਮਾਫੀਆਂ, ਉਹ ਮੈਥੋਂ ਹੱਥ ਜੋੜ ਵਾਰ ਵਾਰ ਮੰਗੇ ਮਾਫੀਆਂ, ਕਹਿੰਦਾ ਪੁੱਤਰ ਦੇ ਮੂੰਹ ਚ ਸਾਥੋਂ ਹੋਇਆ ਪਾਪ ਬਈ, ਬੱਚਾ ਨਾ ਕੁ ਹੋਇਆ ਸਾਡੇ ਇਹ ਤੋਂ ਬਾਅਦ ਬਈ, ਅਸੀਂ ਹੁਣ ਤੱਕ ਫਿਰਦੇ ਆ ਬੇ ਔਲਾਦ ਬਈ, ਸਮਝ ਨੀ ਆਉਂਦੀ ਅਸੀਂ ਕਿੱਥੇ ਭਰਾਂਗੇ, ਸੱਚੀ ਅਸੀਂ ਪਾਪੀ ਕੀੜੇ ਪੈ ਪੈ ਮਰਾਂਗੇ, ਕਿੱਥੋਂ ਮਿਲੂ ਛਾਂ ਟਾਣੀਆਂ ਨੂੰ ਤੋੜ ਕੇ, ਭਗਤ ਪੂਰੇ ਵਾਲਾ ਖੜਾ ਹੱਥ ਜੋੜ ਕੇ, ਤੁਹਾਡਾ ਸਰਬਾਮਾਨ ਖੜਾ ਹੱਥ ਜੋੜ ਕੇ, ਬਸ ਹੋਰ ਪਾਪ ਨਾ ਕਮਾਓ ਵੀਰਿਓ, ਧੀਆਂ ਰੁੱਖ ਪਾਣੀ ਨੂੰ ਬਚਾਓ ਵੀਰਿਓ, ਧੀਆਂ ਰੁੱਖ ਪਾਣੀ ਨੂੰ ਬਚਾਓ ਵੀਰਿਓ, ਧੀਆਂ ਰੁੱਖ ਪਾਣੀ ਨੂੰ ਬਚਾਓ ਵੀਰਿਓ।